ਐਵਰੇਜ ਦੀ ਟੇਕ ਤੇ ਜਿਹੜੀ ਕਰਾਸਿੰਗ ਵਿੱਚ ਚੈੱਕ ਚਾਹੀਦੀ ਹੁੰਦੀ ਹੈ ਉਹ ਕਮਜ਼ੋਰ ਹੋ ਜਾਂਦੀ ਹੈ। ਕਰਾਸਿੰਗ ਯਾਨੀ ਟਰਾਲੇ ਨੂੰ ਕ੍ਰਾਸ ਕਰ ਰਹੇ ਅੱਗੇ ਬੱਸ ਆ ਰਹੀ ਆ, ਜਿਹੜੀ ਉਸ ਜਗ੍ਹਾ ਤੇ ਪਿਕ ਚਾਹੀਦੀ ਹੁੰਦੀ ਉਹ ਜ਼ਿਆਦਾ ਹੋ ਜਾਂਦੀ ਤੇ ਦੂਸਰਾ ਐਵਰੇਜ ਜ਼ਿਆਦਾ ਹੋ ਜਾਂਦਾ। ਤੀਸਰਾ ਪਹਿਲਾਂ ਜਿੱਦਾਂ ਤੂੰ ਗੱਡੀ ਚਲਾਉਂਦਾ ਨਾ ਰੇਸ ਜ਼ਿਆਦਾ ਦਬਾਉਣੀ ਪੈਂਦੀ ਹੈ, ਗੱਡੀ ਥੋੜੀ ਚੱਲਦੀ ਹੈ ਤੇ ਹੁਣ ਪੋਲੀ ਰੇਸ ਨਾਲ ਗੱਡੀ ਚੱਲੇ। ਕੱਢ ਬਈ मैं कहना कालम गोश्त भी चेंज करो। ਹਾਂ कहता कालम गोश्त चेंज करो। ਫਿਰ ਕਾਲਮ ਬਸ मेरे स्टीयरिंग में ना क्यों दे ਬੁਸ਼ ਨਹੀਂ ਹੁੰਦੇ ਉਹ बैरिंग दे ਨਹੀਂ ਉਹ ਹੁੰਦਾ ਆ ਕ੍ਰਾਸ ਕੋਲ ਕੇ ਰੱਖੀ ਕ੍ਰਾਸ ਨਹੀਂ ਉੱਤੇ ਜਿਹੜਾ ਥੱਲੇ ਵਾਲਾ ਟੋਟਾ ਹੁੰਦਾ ਫੁੱਟ ਦਾ ਉਹ ਚੈੱਕ ਕਰਨਾ। ਉਹ ਹਜੇ ਖੜੀ ਹੈ ਮੁੰਡਾ ਜੀ ਪਹਿਲੇ ਆ ਗੱਡੀ ਬਣਾਵਾਂਗੇ ਰਾਤ ਨੂੰ ਤੋਰਾਂਗੇ ਮੁੰਡਾ ਜੀ ਬੈਰਕ ਲੈ ਆ ਕੱਢ बंदे वाले अस्सलाम वालेकुम जी। ਲਿਫਟ ਨਹੀਂ ਹੈਗੀ ਸਵੇਰ ਦੀ मैं है नहीं सही ਹਾਂ गड्डी लाके से उधर जाते ਕਿਹਦੀ बस्ती। ਕਿਹਦੀ ਗੱਡੀ ਮਾਰਤੀ ਆ हेलो यार वो अपने को कहानी उस्ताद जात वो सब है वो निपल दी कैसे यार ਦੂਸਰੀ ਦੇ ਵੀ उस्ताद जात वो सब